ਜੀ ਆਪਣਾ ਸਲੀਮ ਅਲਵੇਲਾ ਸਾਹਿਬ ਅਲਵੇਲਾ ਟੀ ਵੀ ਦੇ ਪਲੇਟਫਾਰਮ ਤੋਂ ਅਸੀਂ ਇਸ ਵਕਤ ਤੁਸੀਂ ਜਾਣਦੇ ਹੋ ਕਿ ਮਰੀ ਦੇ ਵਿਜ਼ਿਟ 'ਤੇ ਹਾਂ। ਮੈਟਰੋਪੋਲ ਹੋਟਲ 'ਚ ਅਸੀਂ ਰਾਤ ਗੁਜ਼ਾਰੀ। ਇੱਥੋਂ ਦਾ ਮੌਸਮ, ਇੱਥੋਂ ਦਾ ਐਟਮੋਸਫੇਅਰ, ਇੱਥੋਂ ਦੀ ਸਫਾਈ, ਇੱਥੋਂ ਦੀ ਖੂਬਸੂਰਤੀ ਔਰ ਇੱਥੋਂ ਦੀ ਠੰਡ, ਯਾਨੀ ਗਰਮੀ ਨਾਂ ਦੀ ਤਾਂ ਕੋਈ ਚੀਜ਼ ਨਜ਼ਰ ਨਹੀਂ ਆਈ। ਔਰ ਤੁਸੀਂ ਇਹ ਦੇਖੋ, ਅਗਰ ਕੈਮਰਾ ਇਹਦੇ ਵਿੱਚੋਂ ਦੀ ਦਿਖਾ ਸਕੇ ਕਿ ਉਸ ਦੌਰ ਦੀਆਂ ਬਿਲਡਿੰਗਾਂ, ਉਸ ਦੌਰ ਦੀ ਖੂਬਸੂਰਤੀ ਪਾਕਿਸਤਾਨ ਬਣਨ ਤੋਂ ਪਹਿਲੇ ਦੀ, ਇਹਦੇ 'ਚ ਮਜ਼ੀਦ ਬਿਊਟੀ ਪੈਦਾ ਕਰਨੀ ਚਾਹੀਦੀ ਹੈ। ਇਹਨਾਂ ਨੂੰ ਇੱਥੇ ਮਜ਼ੀਦ ਸਹੂਲੀਅਤ ਦੇਣੀਆਂ ਚਾਹੀਦੀਆਂ ਨੇ, ਹੋਟਲਸ ਬਣਾਉਣੇ ਚਾਹੀਦੇ ਨੇ, ਰਿਜ਼ੋਰਟਸ ਬਣਾਉਣੇ ਚਾਹੀਦੇ ਨੇ, ਔਰ ਖਾਸ ਕਰ ਇੱਥੇ ਜਿਹੜਾ ਫੈਮਿਲੀਜ਼ ਆਉਂਦੀਆਂ ਨੇ ਪਾਕਿਸਤਾਨੀ, ਉਹਨਾਂ ਦੇ ਤਹੱਫਜ਼ ਵਾਸਤੇ ਸਾਡੀ ਗੌਰਮੈਂਟ ਨੂੰ ਇਹ ਖਾਤਰਖਾ ਇੰਤਜ਼ਾਮਾਤ ਕਰਨ ਦੀ ਬਹੁਤ ਜ਼ਰੂਰਤ ਹੈ। ਇੱਥੇ ਬਕਾਇਦਾ ਇੱਕ ਚੌਕੀ ਜਾਂ ਥਾਣਾ, ਇੱਕ ਸਕੁਆਡ ਜਿਹੜੀ ਹਰ ਵਕਤ ਗਸ਼ਤ ਕਰੇ ਇੱਥੇ ਮਾਲ ਰੋਡ ਦੇ ਉੱਤੇ। ਨਹੀਂ ਉਹ ਤਾਂ ਹੈ, ਕਿਉਂਕਿ ਰਾਤ ਦਾ ਮੈਂ ਨਿਕਲਿਆ, ਕਾਫੀ ਗੱਡੀਆਂ ਪੁਲਿਸ ਦੀਆਂ ਫਿਰ ਰਹੀਆਂ ਸਨ। ਠੀਕ ਹੈ, ਅਤੇ ਇੰਤਜ਼ਾਮੀਆਂ ਵੀ ਠੀਕ ਹੈ, ਲੇਕਿਨ ਇਹ ਕੁਦਰਤੀ ਬਿਊਟੀ ਜਿਹੜੀ ਅੱਲਾਹ ਨੇ ਪੈਦਾ ਕੀਤੀ ਪਾਕਿਸਤਾਨ 'ਚ, ਕਿਉਂਕਿ ਪਾਕਿਸਤਾਨ ਵਾਕਈ ਬੜਾ ਹੀ ਖੂਬਸੂਰਤ ਹੈ। ਇਸ ਤੋਂ ਅੱਗੇ ਚਲੋ ਜੋ ਹੋਰ ਖੂਬਸੂਰਤ ਹੈ, ਬਿਲਕੁਲ ਠੀਕ, ਨਰਾਨ, ਕਗਾਨ, ਹੁੰਜ਼ਾ, ਇੰਨੇ ਖੂਬਸੂਰਤ ਨਜ਼ਾਰੇ ਨੇ ਕਿ ਉਹ ਕੁਦਰਤ ਖੁਦਾ ਦੀ ਬੰਦੇ ਨੂੰ ਦੇਖ ਕੇ ਆਪ ਮੂੰਹ 'ਚੋਂ ਨਿਕਲ ਜਾਂਦਾ, ਸੁਭਾਨ ਅੱਲਾਹ, ਸੁਭਾਨ। ਅਤੇ ਇੱਥੇ ਵੀ ਜ਼ਾਹਰ ਹੈ ਅੱਲਾਹ ਨੇ ਇੰਨੀ ਅੱਛੀ ਖੂਬਸੂਰਤੀ ਬਿਊਟੀ ਪੈਦਾ ਕੀਤੀ ਹੈ, ਔਰ ਇਹਨਾਂ ਨੂੰ ਚਾਹੀਦਾ ਇਹਨਾਂ ਲੋਕਾਂ ਨੂੰ ਕਿ ਇਹਦੇ 'ਚ ਇਜ਼ਾਫਾ ਕਰਨ, ਕਿਉਂਕਿ ਅੱਲਾਹ ਨੇ ਇਨਸਾਨ ਨੂੰ ਬੜੀ ਅਕਲ ਦਿੱਤੀ ਹੈ, ਬੜਾ ਸ਼ਾਊਰ ਦਿੱਤਾ ਹੈ। ਕਾਫੀ ਸਾਲਾਂ ਤੋਂ ਮੈਂ ਯੂਰਪ 'ਚ, ਯੂਰਪ ਦੇ ਮੁਖਤਲਿਫ ਮਮਾਲਕ ਦੇ ਵਿੱਚ, ਵੈਸੇ ਤਾਂ ਮੈਂ ਤੁਹਾਨੂੰ ਪਤਾ ਕਿ ਬੇਸਡ ਬਾਰਸਲੋਨਾ ਸਪੇਨ 'ਚ, ਖੂਬਸੂਰਤ ਮੁਲਕ ਹੈ, ਔਰ ਸਪੇਨ ਦੇ ਨਾਲ ਨਾਲ ਫਰਾਂਸ, ਸਵਿਟਜ਼ਰਲੈਂਡ, ਇਟਲੀ, ਬੈਲਜੀਅਮ, ਹੋਲੈਂਡ, ਜਰਮਨੀ ਵੀ ਬਹੁਤ ਖੂਬਸੂਰਤ ਨੇ। ਔਰ ਕੱਲ੍ਹ ਤੁਹਾਨੂੰ ਪਤਾ ਕਿ ਜਦੋਂ ਅਸੀਂ ਸਫ਼ਰ 'ਚ ਜਾ ਰਹੇ ਸੀ ਜੀ ਜੀ, ਇੱਧਰ ਨੂੰ ਯਾਨੀ ਕਿ ਮਰੀ ਦੀ ਤਰਫ ਆ ਰਹੇ ਸੀ, ਔਰ ਮੈਂ ਤੁਹਾਨੂੰ ਕਹਿ ਰਿਹਾ ਸੀ, ਤੁਹਾਡੇ ਮੂੰਹ ਨਿਕਲ ਰਿਹਾ ਕਿ ਮੈਨੂੰ ਲੱਗਦਾ ਕਿ ਮੈਂ ਸਪੇਨ 'ਚ ਜਾ ਰਿਹਾ, ਹਾਂ, ਕਿ ਯਾਨੀ ਮੈਂ ਯੂਰਪੀ ਕਿਸੇ ਮੁਲਕ ਦੇ ਵਿੱਚ ਫਿਰ ਰਿਹਾ, ਔਰ ਇਹਦਾ ਮਤਲਬ ਹੈ ਕਿ ਪਾਕਿਸਤਾਨ ਦੇ ਵਿੱਚ ਇੰਨੀ ਬਿਊਟੀ, ਇੰਨੇ ਕਲਰਫੁੱਲ ਜਿਹੜੇ ਮੁਕਾਮਾਤ ਨੇ ਮੌਜੂਦ ਨੇ। ਸਾਡੀ ਗੌਰਮੈਂਟ ਯਕੀਨਨ ਟੂਰਿਜ਼ਮ 'ਤੇ ਬੜਾ ਕੰਮ ਕਰ ਰਹੀ ਹੈ, ਔਰ ਆਉਣੀ ਚਾਹੀਦੀ ਹੈ ਜੀ, ਟੂਰਿਜ਼ਮ ਵਧਣਾ ਚਾਹੀਦਾ। ਥੋੜ੍ਹਾ ਜਿਹਾ ਹੈ ਸੀ ਟੈਰਰਿਸਟ ਦੀ ਵਜ੍ਹਾ ਤੋਂ, ਹੁਣ ਖਤਮ ਹੋ ਗਿਆ, ਇਨਸ਼ਾਅੱਲਾ ਪਾਕਿਸਤਾਨ 'ਚ ਬਹੁਤ ਸਾਰੇ ਟੂਰਿਸਟ ਆਉਣਗੇ। ਔਰ ਅਲਬੇਲਾ ਟੀ ਵੀ ਦੇ ਨਾਜ਼ਰੀਨ ਨੂੰ ਮੈਂ ਦੱਸਣਾ ਚਾਹੁੰਦਾ ਕਿ ਇਹ ਤਾਂ ਸਿਰਫ ਅਜੇ ਅਸੀਂ ਪਾਕਿਸਤਾਨ ਦੇ ਕੁਛ ਸ਼ਹਿਰਾਂ ਦੇ ਵਿੱਚ ਫਿਰ ਰਹੇ ਹਾਂ, ਪਾਕਿਸਤਾਨ ਦੀ ਬਿਊਟੀ ਦਿਖਾ ਰਹੇ ਹਾਂ, ਲੇਕਿਨ ਇਸ ਤੋਂ ਬਾਅਦ ਅਸੀਂ ਯੂਰਪ ਦੀ ਤਰਫ ਵੀ ਜਾਵਾਂਗੇ, ਔਰ ਕੰਪੈਰੀਜ਼ਨ ਕਰਾਂਗੇ ਅਸੀਂ ਯੂਰਪ ਦਾ ਪਾਕਿਸਤਾਨ ਦੇ ਨਾਲ, ਕਿ ਪਾਕਿਸਤਾਨ 'ਚ ਕਿਹੜੀ ਚੀਜ਼ ਮੌਜੂਦ ਹੈ, ਕਿਹੜੀ ਚੀਜ਼ ਮਜ਼ੀਦ ਹੋਣੀ ਚਾਹੀਦੀ ਹੈ, ਔਰ ਕਿਹੜੀ ਚੀਜ਼ ਹੈ ਜਿਹੜੀ ਅਸੀਂ ਮੁਕਾਬਲਾ ਤਨ ਯਾਨੀ ਕਿ ਯੂਰਪ ਦੇ ਹਮ ਪੱਲਾ ਖੜ੍ਹੇ ਹਾਂ। ਅਤੇ ਕੀ ਖਿਆਲ ਹੈ ਜੀ, ਤੁਸੀਂ ਯੂਰਪ ਚੱਲੋਗੇ ਫਿਰ ਮੇਰੇ ਨਾਲ? ਇਨਸ਼ਾਅੱਲਾ, ਕਿਉਂ ਨਹੀਂ ਜੀ, ਮੈਂ ਉੱਥੇ ਕਿੰਨੋ ਜਾ ਰਿਹਾ, ਮੈਂ ਨਹੀਂ ਜਾ ਸਕਦਾ, ਲੇਕਿਨ ਉਹ ਇੰਨਾ ਜਾ ਰਿਹਾ, ਕਿੰਨੂ ਜ਼ਰੂਰ ਜਾ ਰਿਹਾ, ਲੇਕਿਨ ਕਿੰਨੂ ਨੂੰ ਲੱਗਾ ਕੀੜਾ ਨਹੀਂ ਉੱਥੇ ਜਾ ਰਿਹਾ? ਬਹੁਤ ਵਧੀਆ, ਨਹੀਂ ਕੀੜਾ ਅਸੀਂ ਵੈਸੇ ਵੀ ਮਾਰ ਦਿੱਤਾ ਹੁਣ, ਤੁਹਾਨੂੰ ਪਤਾ, ਹਾਂ, ਲੇਕਿਨ ਤੁਹਾਡੇ 'ਚ ਜਿਹੜਾ ਫਨ ਹੈ ਕੀੜਾ, ਮੈਂ ਚਾਹੁੰਦਾ ਉਹ ਜ਼ਿੰਦਾ ਰਹੇ। ਹਾਂ ਇਹ ਹੈ, ਲੇਕਿਨ ਇੱਕ ਬੰਦਾ ਹੁੰਦਾ ਨਾ, ਮਤਲਬ ਕਿ ਜਿਹੜੀ ਹੁੰਦੀ ਹੈ ਇੱਕ, ਜਿਹਨੂੰ ਕਹਿੰਦੇ ਨੇ ਆਪਣਾ, ਸਿਆਣੇ ਕਹਿੰਦੇ ਹੁੰਦੇ ਨੇ ਜੀ ਆਪਣਾ, ਕਿ ਕੀੜੇ ਮਾਰ ਮੁਕਾ, ਉਹ ਨਹੀਂ ਨਹੀਂ ਕੀੜੇ ਮਾਰ ਮੁਕਾ ਨਹੀਂ, ਇੱਕ ਅੰਦਰ ਦਾ ਜਿਹੜਾ ਕੀੜਾ ਹੁੰਦਾ ਹੈ, ਸ਼ੈਤਾਨੀ ਕੀੜਾ, ਉਹ ਹਰ ਇਨਸਾਨ ਨੂੰ ਮਾਰਨਾ ਚਾਹੀਦਾ, ਆਪਣਾ ਖੂਬਸੂਰਤੀ ਨਾਲ ਰਹਿਣਾ ਚਾਹੀਦਾ। ਦੇਖੋ ਨਾ, ਖੁਦਾ ਦੀ ਕੁਦਰਤ ਕਿੱਡੀ ਖੂਬਸੂਰਤ ਹੈ, ਇੱਕ ਦੂਸਰੇ ਨਾਲ ਪਿਆਰ ਮੁਹੱਬਤ ਅਤੇ ਭਾਈਚਾਰਾ। ਅਤੇ ਅਸੀਂ ਫਿਰ ਇਸੇ ਹੀ ਪੈਗਾਮ ਦੇ ਨਾਲ ਆਪਣੇ ਨਾਜ਼ਰੀਨ ਕੋਲੋਂ ਇਜਾਜ਼ਤ ਚਾਹੁੰਦੇ ਹਾਂ ਕਿ ਤੁਸੀਂ ਅਲਬੇਲਾ ਟੀ ਵੀ ਸਬਸਕ੍ਰਾਈਬ ਕਰੋ, ਆਪਣੇ ਦੋਸਤਾਂ ਨੂੰ ਸ਼ੇਅਰ ਕਰੋ, ਇਸ ਟੀ ਵੀ ਚੈਨਲ ਨੂੰ ਲਾਈਕ ਕਰੋ, ਔਰ ਸਾਡੇ ਪ੍ਰੋਗਰਾਮ ਦੇਖਦੇ ਰਹੋ। ਇਨਸ਼ਾਅੱਲਾ ਤਾਲਾ ਆਹਿਸਤਾ ਆਹਿਸਤਾ ਤੁਹਾਨੂੰ ਇੰਨੀ ਇੰਨੀ ਮਾਲੂਮਾਤ ਮਿਲਣਗੀਆਂ ਕਿ ਯੂ ਕਾਂਟ ਬਿਲੀਵ ਇਟ, ਕਿ ਤੁਸੀਂ ਪਹਿਲੇ ਉਹ ਬਸ ਪੜ੍ਹੀਆਂ ਹੋਣਗੀਆਂ ਜਾਂ ਕਿਤੇ ਦੇਖੀਆਂ ਹੋਣਗੀਆਂ, ਲੇਕਿਨ ਅਸੀਂ ਤੁਹਾਨੂੰ ਉਸ ਜਗ੍ਹਾ 'ਤੇ ਲੈ ਕੇ ਜਾਵਾਂਗੇ, ਸਾਡਾ ਵਾਅਦਾ ਹੈ। ਇਨਸ਼ਾਅੱਲਾ ਅਸੀਂ ਵਾਅਦਾ ਨਿਭਾ। ਇਹ ਬੜੀ ਖੂਬਸੂਰਤੀ ਦੇਖੋ ਨਾ ਪਿੱਛੇ, ਇਹ ਪਾਕ ਪਰਚਮ ਸਾਡੇ। ਹਾਂਜੀ ਬਿਲਕੁਲ, ਇਸ ਪਰਚਮ, ਇਸ ਪਰਚਮ ਕੇ ਸਾਏ ਤਲੇ ਹਮ ਏਕ ਹੈ, ਬਿਲਕੁਲ ਸਹੀ, ਬਿਲਕੁਲ ਹੈ, ਔਰ ਹਮੇਸ਼ਾ ਇਸ ਪਰਚਮ ਦੇ ਥੱਲੇ ਸਾਨੂੰ ਇੱਕ ਰਹਿਣਾ ਚਾਹੀਦਾ ਹੈ, ਕੋਈ ਤਾਕਤ ਸਾਨੂੰ ਇੱਕ, ਬਿਲਕੁਲ, ਇਤਿਹਾਦ ਔਰ ਇਤਫਾਕ ਔਰ ਤਨਜ਼ੀਮ ਦਾ ਜਿਹੜਾ ਨਾਰਾ ਕਾਇਦ ਅਜ਼ਮ ਮੁਹੰਮਦ ਅਲੀ ਜਿਨਾਹ ਨੇ ਸਾਨੂੰ ਦਿੱਤਾ ਸੀ, ਸਾਨੂੰ ਬਿਲਕੁਲ ਉਹਦੀ ਤਕਲੀਦ ਕਰਨੀ ਚਾਹੀਦੀ ਹੈ, ਉਸ ਨਾਰੇ ਨੂੰ ਜ਼ਿੰਦਾ ਰੱਖਣਾ ਚਾਹੀਦਾ ਹੈ, ਅਤੇ ਪਾਕਿਸਤਾਨ ਜ਼ਿੰਦਾਬਾਦ। ਅਗਰ ਆਪ ਹਮਾਰੀ ਮਜ਼ੀਦ ਵੀਡੀਓਜ਼ ਦੇਖਣਾ ਚਾਹਤੇ ਹੈ ਤੋ ਹਮਾਰਾ ਚੈਨਲ ਸਬਸਕ੍ਰਾਈਬ ਕਰੇਂ ਔਰ ਬੈਲ ਆਈਕੋਨ ਦਬਾ ਦੇ, ਐਸੇ ਕਰਕੇ।